जी प्रोग्राम शमादान दे विच तुहाडा स्वागत है। इस वक्त तुसी रेडियो पंजाब टुडे दे बठिंडा स्टूडियो तो शमादान दे जरिए लाइव जुड़े हुए। सो मेरी गुजारिश सारे वीरां नूं कि रेडियो पंजाब टुडे दे जिन्ने भी एडवरटाइजर ने उन्हां नूं प्लीज़ जरूर कॉल करिया करो, उन्हां नूं सहयोग जरूर दिओ। ते जेकर तुसी भी किसी प्रोग्राम नूं स्पोंसर करना चाहुंदे हो तां मेरे नाल संपर्क कर सकते हो +9197801417741 ते। सो मेरे नाल डॉक्टर भैन जी हरशिंदर कौर होरी जुड़ गए ने। सत श्री अकाल जी। सत श्री अकाल जी। ते तुहाडे राही सुन रहे सारे वीरां भैणां नूं बजुर्गां नूं बच्चियां नूं निघी फतेह जी। सो सारे स्रोतां नूं पता होगा कि अज कल जिन्ना भी साडा इंटरनेट है, खास करके इंटरनेट तो बाद एक तार बारे पता लग्या सी, वो तार दा नाम जी फाइबर ऑप्टिक। सो तुहाडे सिर दे वाल तो भी किते बरीक ये तार है, लखां मील तक ये सिग्नल जांदी है, पता नहीं की कुछ करती है। इसने जेकर आखिए तो दूर संचार की टेलीकम्युनिकेशन की जिहड़ी आ तस्वीर बदल के रख दित्ती है, मीडिया की तस्वीर बदल के रख दिती है, तुहाडे एक दूजे नाल तालमेल की तस्वीर बदल के रख दिती है। जेकर फिजिक्स दे विच इहदी गल करिए, फिजिक्स साइंस की गल करिए, फिजिक्स सबजैक्ट की गल करिए, फिजिक्स सबजैक्ट की एक ये अहम बड़ी इंसा आम इंसान की कई चीज़ा होंदिया ने जिहड़ियां बड़िया लिमिटेड देशों के फौजा के होर काम आउंदियां ने, रिसर्च के काम आउंदियां ने, पर ये वो फाइबर है, ये वो चीज़ है जिहड़ी तुसी आम जुड़ी है। फिर सैकंडली तुसी कई बार घर देखो तो एक होर मोटा रूप देखते हैं, घर की चीज़ नोट करते हो कि प्लास्टिक दियां तारां जिहियां होंदियां ने उहदे सिरे दे उत्ते रोशनी जिहड़ी उह जलदी है, तुहाडे गुलदस्ते बड़े सोहणे ने, वह भी एक फाइबर ऑप्टिक का दूजा हिस्सा है, भावें थोड़ी जी मोटी है, ट्रैवलिंग कंसैप्ट उही है। सो इहदा बानी सन जेकर आपां गल करिए सरदार नरेंद्र सिंह कंपानी सिख सन, 1926 दे विच मोगे च इन्हां दा जन्म हुंदा है। ते अज तो 3 दिन पहला 4 दिसंबर नूं चले गए साडी इस फानी दुनिया नूं अलविदा कह गए ने, क्योंकि उस दिन असीं गल नहीं कर सके। अज शरदांजली दे तौर दे उत्ते उन्हां दे जीवन बारे, उन्हां दीआं प्राप्तियां बारे गलबात करांगे डॉक्टर हरशिंदर कौर होना भैन जी। डॉक्टर प्रोफेसर नरेंद्र सिंह कंपानी, साइंटिस्ट नरेंद्र सिंह कंपानी, जिन्होंने पग नू बहुत उस मुकाम तक पहुँचाया कि जिमें अक्सर कहा जाता कि ये तो लड़न भिड़न वाले ने, जां सरहदा ते मर जाते ने, देशां नू आजाद कराने लिए मर जाते ने, लोगों दीआं इज्जतां बचाउण दे लिए मर जाते ने, जां फिर खेतों के विच फसल उगाउंदे सप्पां दीआं सिरियां मिध के मर जाते ने। पर एक पगड़ीधारी सरदार ने, मोगे दे जन्मे एक सरदार ने, सिख ने दुनिया नू ट्विस्ट कर दिता, दुनिया की रहन सहन बदल दिता। जी बिल्कुल, मैं तुहाडे नाल सहमत हाँ, क्योंकि उन्हां नूं फॉर्च्यून मैगजीन ने 20वीं सदी दे दुनिया भर विचों जिहड़े सिर्फ चोटी दे 7 बिजनेसमैन ऑफ द सेंचुरी चुने सन, उन्हां चों तीजे नंबर उत्ते साडे डॉक्टर कंपानी सी। ते तुसीं समझ ही सकदे आ कि मनुखता दी बेहतरी लई की बाकमाल इजादां उन्हां ने कीतियां। तुसी सही कहा कि फाइबर तारा, टेलीफोन, इंटरनेट, केबल नेटवर्क तो लैके कुछ भी ना हुंदा, जे ए साडा भीषम पितामा जो फाइबर ऑप्टिक्स दा मन्या गया, उसने लेजर, बायोमेडिकल इंस्ट्रूमेंटेशन शायद बहुत घट जिन्हां नूं पता होवे कि सोलर एनर्जी दा पहली बार जो उन्होंने यूसेज शुरू दस्या भी इंज वरती जा सकती है, जिहदे नाल दुनिया भर दी बिजली दी जो कमी है पूरी हो सकती है, वह भी यही बानी सन उस चीज दे। ते फिर जिहड़ी प्रदूषण की रोकथाम, जिहड़ा पोल्यूशन कंट्रोल सिस्टम शुरू किया गया, वह भी उसके बानी डॉक्टर नरेंद्र सिंह कपानी सी, जो दुनिया का हर मुल्क हर कोने विच उहदी अज भी ये वरतों की जा रही है। इको दुनिया दे चोटी दे साइंसदान ने, फिजिसिस्ट सन, जिन्होंने 100 पेटेंट अपने नाम कीते सन। ते फिर मजेदार गल देखो कि
ਇਹ ਤਾਂ ਖੈਰ ਤੁਸੀਂ ਨੈਟ ਤੇ ਹੀ ਥੋੜੀਆਂ ਚੀਜ਼ਾਂ ਤਾਂ ਪੜ੍ਹ ਸਕਦੇ ਹੋ ਕਿ ਦੇਹਰਾਦੂਨ ਚੋਂ ਪੜ੍ਹਿਆ ਤਾਂ ਉਹਨਾਂ ਨੇ ਤੇ ਆਗਰਾ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਜੀ ਬਿਲਕੁਲ ਇੰਪੀਰੀਅਲ ਕਾਲਜ ਲੰਡਨ ਵਿਖੇ ਵੀ ਗਏ ਜਿੱਥੇ ਉਹਨਾਂ ਨੇ ਆਪਟਿਕਸ ਉੱਤੇ ਪੀਐਚਡੀ ਕਰਕੇ ਯਾਨੀ ਉਹਨਾਂ ਦੀ ਮਜ਼ੇਦਾਰ ਗੱਲ ਦੇਖੋ ਕਿ ਆਇਨਸਟਾਈਨ ਨੇ ਕਿਹਾ ਸੀ ਕਿ ਰੋਸ਼ਨੀ ਸਿੱਧੀ ਲਾਈਨ ਵਿੱਚ ਤੁਰਦੀ ਹੈ ਪਰ ਉਹ ਬਦਲਤੀ ਤੋਂ ਇਹੋ ਕਹਿੰਦੇ ਰਹੇ ਇਹ ਇੱਕੋ ਇੱਕ ਯੋਧਾ ਸੀ ਜਿਸ ਨੇ ਆਪਣੀਆਂ ਖੋਜਾਂ ਰਾਹੀਂ ਸਾਬਤ ਕੀਤਾ ਕਿ ਰੋਸ਼ਨੀ ਨੂੰ ਮੋੜਿਆ ਜਾ ਸਕਦਾ ਇਹੀ ਸੀ ਫਾਈਬਰ ਆਪਟਿਕਸ ਦੇ ਜਨਮ ਦਾ ਜਿੱਥੇ ਜਨਮ ਹੋਇਆ ਤੇ ਮਨੁੱਖੀ ਇਲਾਜ ਦਾ ਕਾਇਆ ਕਲਪ ਕੀਤਾ ਜੇ ਅੱਜ ਦੇ ਦਿਨ ਅਸੀਂ ਲੱਖਾਂ ਮੌਤਾਂ ਬਚਾ ਸਕ ਰਹੇ ਹਾਂ ਕਿਸੇ ਇਨਸਾਨ ਦੇ ਦਿਲ ਦੇ ਅੰਦਰ ਪਹੁੰਚ ਜਾਂਦੇ ਹਾਂ ਦਿਮਾਗ ਚ ਫੇਫੜੇ ਚ ਅੰਤੜੀਆਂ ਚ ਅੱਖਾਂ ਅੰਦਰ ਜੋੜਾਂ ਦੇ ਅੰਦਰ ਜੇ ਅਸੀਂ ਝਾਕ ਸਕਦੇ ਹਾਂ ਜਾਂ ਆਪਰੇਸ਼ਨ ਕਰ ਸਕਦੇ ਹਾਂ ਤੇ ਲੋਕਾਂ ਨੂੰ 20-20 ਸਾਲ ਤੱਕ ਅਗਾਂ ਉਮਰ ਦੇ ਸਕਦੇ ਹਾਂ ਸਟੈਂਟ ਪਾ ਤੇ ਮਿੰਟ ਚ ਇਹ ਕਰ ਦਿੱਤਾ ਇਹ ਦਿਲ ਦੇ ਬਾਈਪਾਸ ਆਪਰੇਸ਼ਨ ਤੋਂ ਲੈ ਕੇ ਕੈਂਸਰ ਦੇ ਆਪਰੇਸ਼ਨ ਵਿੱਚ ਫਤਿਹ ਪਾਣੀ ਤੇ ਔਖੇ ਤੋਂ ਔਖੇ ਜਿੰਨੇ ਆਪਰੇਸ਼ਨ ਹੋ ਸਕ ਰਹੇ ਨੇ ਅੱਜ ਦਿਮਾਗ ਅੰਦਰ ਵੀ ਉਹ ਸਿਰਫ ਤੇ ਸਿਰਫ ਡਾਕਟਰ ਕਪਾਨੀ ਦੇ ਸਦਕਾ ਹੀ ਹੋ ਰਹੇ ਨੇ ਜੀ ਸੋ ਬਿਲਕੁਲ ਟ੍ਰੀਟਮੈਂਟ ਸ਼ੁਰੂ ਕੀਤੀ ਗਈ ਮੇਰਾ ਖਿਆਲ ਹੈ ਉਹਨੇ ਦੁਨੀਆ ਵਿੱਚ ਤਰਥੱਲੀ ਮਚਾ ਦਿੱਤੀ ਸੀ ਕਿਉਂਕਿ ਉਹਦਾ ਕੋਈ ਸਾਨੀ ਅਜੇ ਤੱਕ ਉਸ ਤੋਂ ਅਗਾਂਹ ਦੀ ਖੋਜ ਹੀ ਨਹੀਂ ਹੋਈ ਜਿੰਨੀ ਬਰੀਕ ਉਹਨਾਂ ਨੇ ਯਾਨੀ ਬਰੀਕੀ ਨਾਲ ਲੇਜ਼ਰ ਉੱਤੇ ਉਹਨਾਂ ਨੇ ਖੋਜ ਕਰਕੇ ਲੱਭ ਦਿੱਤਾ ਕਿ ਇਸ ਤਰ੍ਹਾਂ ਇਹਨੂੰ ਕਰਨਾ ਤੇ ਇਹ ਦੁਨੀਆ ਦੇ ਚੌਥੇ ਸਭ ਤੋਂ ਵੱਧ ਪੜ੍ਹ ਲਿਖ ਕੇ ਪੇਟੈਂਟ ਕਰਾਉਣ ਵਾਲੇ ਭਾਰਤੀ ਖੋਜੀ ਵਜੋਂ ਮੰਨੇ ਜਾ ਚੁੱਕੇ ਹਨ 82 ਸਾਲਾਂ ਦੀ ਉਮਰ ਵਿੱਚ ਇੱਕ ਵਾਰ BBC ਦੇ ਟੈਲੀਵਿਜ਼ਨ ਦੇ ਪੱਤਰਕਾਰ ਨੇ ਪੁੱਛਿਆ ਕਿ ਇਸ ਉਮਰ ਵਿੱਚ ਤੁਸੀਂ ਸਮਾਂ ਕਿਵੇਂ ਬਿਤਾ ਰਹੇ ਹੋ ਉਦੋਂ 82 ਸਾਲ ਉਮਰ ਸੀ ਅੱਛਾ ਜੀ ਪਤਾ ਜੇ ਕੀ ਜਵਾਬ ਦਿੱਤਾ ਇਹਨਾਂ ਨੇ ਅਜੇ ਜ਼ਿਆਦਾ ਕਰਨ ਵਾਲਾ ਕੰਮ ਹੈ ਸਿਰਫ 100% ਹੁਣ ਹੋਏ ਨੇ ਇੱਕ ਹੋਰ ਖੋਜ ਦਾ ਪੇਟੈਂਟ ਪਿਛਲੇ ਹਫ਼ਤੇ ਲੈ ਕੇ ਹਟਿਆ ਸੋਲਰ ਐਨਰਜੀ ਸਿਸਟਮ ਨਾਲ ਸੰਬੰਧਿਤ ਹੈ ਤੇ ਦੁਨੀਆ ਦੀ ਸਾਰੀ ਬਿਜਲੀ ਦੀ ਕਮੀ ਦੂਰ ਕਰ ਸਕਦਾ ਹਾਲੇ ਹੋਰ ਬਹੁਤ ਸਾਰੀਆਂ ਖੋਜਾਂ ਕਰਨੀਆਂ ਬਾਕੀ ਨੇ ਮੈਨੂੰ ਉੱਕਾ ਵੇਲ ਨਹੀਂ ਮੇਰਾ ਸਮਾਂ ਬਰਬਾਦ ਨਾ ਕਰੋ ਇਸ ਕਰਕੇ ਇਹ ਇਨ ਦਿਨ ਜੋ ਇੰਟਰਵਿਊ BBC ਦੇ ਵਿੱਚੋਂ ਇਹ ਦੱਸ ਰਹੀ ਹਾਂ ਕਿ ਸਾਡੇ ਜ਼ਰਾ ਧਿਆਨ ਕਰਿਓ 50 ਸਾਲ ਟੱਪਣ ਤੇ ਅਸੀਂ ਕਹਿ ਦਿੰਦੇ ਹਾਂ ਲਓ ਜੀ ਕਬਰਾਂ ਚ ਲੱਤਾਂ ਚੱਲੀਆਂ ਬਿਲਕੁਲ ਬਿਲਕੁਲ ਅਸੀਂ ਹੌਸਲੇ ਸੁੱਟ ਦਿੰਦੇ ਹਾਂ ਤੇ ਇਹ ਜਿਹੜਾ 82 ਵਰਿਆਂ ਤੇ ਕਹਿ ਰਿਹਾ ਕਿ ਅਜੇ ਮੇਰਾ ਬਹੁਤ ਕੰਮ ਕਰਨ ਵਾਲਾ ਹੈ ਤੇ ਉਹ ਇਹੋ ਜਿਹੀਆਂ ਇਜਾਦਾਂ ਜਿੰਨੀਆਂ ਉਹਨਾਂ ਨੇ ਕੀਤੀਆਂ ਉਹਨਾਂ ਚੋਂ ਇੱਕ ਵੀ ਕੋਈ ਹੋਰ ਨਹੀਂ ਨੇੜੇ ਤੇੜੇ ਪਹੁੰਚ ਸਕਿਆ ਉਹ ਫਿਰ ਸਿਰਫ ਉੱਥੇ ਤੱਕ ਸੀਮਤ ਨਹੀਂ ਸਨ ਜਿਵੇਂ ਤੁਸੀਂ ਦੱਸਿਆ ਕਿ ਸਿੱਖੀ ਸੋਚ ਨੂੰ ਪ੍ਰਣਾਏ ਸਨ ਭਾਜੀ ਜਿਸ ਤਰੀਕੇ ਇਹਨਾਂ ਦੀ ਉੱਥੇ ਲੰਡਨ ਦੇ ਵਿੱਚ ਵੀ ਇਹਨਾਂ ਦੀਆਂ ਇੰਟਰਵਿਊਜ਼ ਹੋਈਆਂ ਜੇ ਉਹਨਾਂ ਦੀਆਂ ਛਪੀਆਂ ਹੋਈਆਂ ਇੰਟਰਵਿਊਜ਼ ਦੇ ਵਿੱਚੋਂ ਕੁਝ ਕੁਝ ਹਿੱਸੇ ਜ਼ਰੂਰ ਦੱਸਦੀਆਂ ਜਿੱਥੇ ਇਹਨਾਂ ਬਾਰੇ ਲਿਖਿਆ ਗਿਆ ਕਿ ਬੇਅੰਤ ਲੋੜਵੰਦਾਂ ਤੇ ਸੰਸਥਾਵਾਂ ਦੀ ਜੇ ਮਦਦ ਇਹਨਾਂ ਨੇ ਕੀਤੀ ਹੈ ਜੋ ਸਿਰਫ ਇਹਨਾਂ ਦੇ ਸਿਰ ਤੇ ਅੱਜ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਵੱਡੀ ਗੱਲ ਤੇ ਪਹਿਲੀ ਵਾਰ ਹੋਈ ਸੀ ਕਿ ਅਮਰੀਕਨਾਂ ਦੇ ਮਨਾਂ ਵਿੱਚੋਂ ਸਿੱਖਾਂ ਪ੍ਰਤੀ ਜੋ ਨਫ਼ਰਤ ਭਰ ਰਹੀ ਸੀ ਉਹਨੂੰ ਘਟਾਉਣ ਲਈ ਬਾ ਕਮਾਲ ਯਤਨ ਕੀਤੇ ਫਿਰ ਦੇਖੋ ਕਿ ਇਹਨਾਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ 40 ਅਜਿਹੀਆਂ ਮੂਰਤੀਆਂ ਮੈਨੂੰ ਮੈਂ ਫਖਰ ਮਹਿਸੂਸ ਕਰਦੀ ਹਾਂ ਕਿ ਇਹਨਾਂ ਦੀ ਇੱਕ ਮੂਰਤੀ ਮੈਂ ਆਪ ਵੀ ਦੇਖ ਕੇ ਵੀ ਆਈ ਹਾਂ ਉਹ ਇਸ ਤਰ੍ਹਾਂ ਦੀ ਜਾਨ ਭਰੀ ਹੈ ਕਿ ਦੁਨੀਆ ਦੇ ਵੱਖੋ ਵੱਖ ਮਿਊਜ਼ੀਅਮਾਂ ਦੀ ਸ਼ਾਨ ਬਣ ਚੁੱਕੀਆਂ ਨੇ ਕਈ ਥਾਈਂ ਤਾਂ ਵੱਖਰੇ ਹਿੱਸੇ ਬਣਾ ਕੇ ਮਿਊਜ਼ੀਅਮ ਵਿੱਚ ਸਿਰਫ ਇਹਨਾਂ ਦੇ ਫਾਈਬਰ ਆਪਟਿਕਸ ਦੇ ਉਹ ਰੱਖੇ ਨੇ ਮੂਰਤੀਆਂ ਕਈ ਥਾਂ ਰੱਖੀਆਂ ਨੇ ਕਈਆਂ ਥਾਵਾਂ ਤੇ ਐਂਟਰੀ ਉੱਤੇ ਹੀ ਇਹਨਾਂ ਦੇ ਮੇਨ ਮਿਊਜ਼ੀਅਮ ਦੇ ਵਿੱਚ ਇਹਨਾਂ ਦੀਆਂ ਬਣਾਈਆਂ ਹੋਈਆਂ ਹੱਥਾਂ ਦੀਆਂ ਕਲਾਕ੍ਰਿਤੀਆਂ ਮੂਰਤੀਆਂ ਸਾਂਭੀਆਂ ਹੋਈਆਂ ਨੇ ਜੀ ਜਿਸ ਤਰੀਕੇ ਪੁਰਾਤਨ ਸਿੱਖ ਕਲਾ ਨੂੰ ਇਹਨਾਂ ਨੇ ਸਾਂਭਿਆ ਉਹ ਵੀ ਕਮਾਲ ਜੇ ਦੇਖੋ ਇੱਕ ਸਿੱਖ ਫਾਊਂਡੇਸ਼ਨ ਦਾ ਸੰਸਥਾਪਕ ਚੇਅਰਮੈਨ ਬਣਨਾ ਜੀ ਤੇ 50 ਸਾਲ ਉਹਨੂੰ ਚਲਾਉਣ ਲਈ ਸਾਰੀ ਦੀ ਸਾਰੀ ਕਮਾਈ ਉਸੇ ਥਾਂ ਤੇ ਲਾਉਂਦੀ ਰਹਿਣੀ ਤੇ ਫਿਰ ਉੱਥੇ ਤੱਕ ਸੀਮਤ ਨਹੀਂ ਜੇ ਅੱਜ ਸਿੱਖ ਚੇਅਰ ਕਿਤੇ ਸਥਾਪਿਤ ਹੋਈ ਜੇ ਤਾਂ ਸੰਨ 1998 ਵਿੱਚ ਯੂਨੀਵਰਸਿਟੀ ਆਫ ਕੈਲੀਫੋਰਨੀਆ ਸੰਤਾ ਬਾਰਬਰਾ ਵਿੱਚ ਜੋ ਚੇਅਰ ਇਹਨਾਂ ਨੇ ਸਿੱਖ ਸਟੱਡੀਜ਼ ਦੀ ਸਥਾਪਿਤ ਕੀਤੀ ਉਸ ਸਦਕਾ ਉਹਦੇ ਵਿੱਚ ਉਹਨਾਂ ਨੇ $3,50,000
ਆਪਣੀ ਮਾਤਾ ਦੇ ਨਾਂ ਤੇ ਦਾਨ ਕੀਤੇ ਸਨ ਜੀ। ਫਿਰ ਸਿੱਖ ਕਲਾ ਨੂੰ ਜਿਸ ਵੱਡੀ ਪੱਧਰ ਉੱਤੇ ਉਹਨਾਂ ਨੇ ਉਜਾਗਰ ਕੀਤਾ ਉਹਦੇ ਵਿੱਚ ਸੰਨ 1999 ਵਿੱਚ $500,00,000 ਦੇ ਕੇ ਸੈਨ ਫ੍ਰਾਂਸਿਸਕੋ ਦੇ ਏਸ਼ੀਅਨ ਆਰਟ ਮਿਊਜ਼ੀਅਮ ਵਿੱਚ ਇੱਕ ਨਵੀਂ ਪੂਰੀ ਬਿਲਡਿੰਗ ਵਿੱਚ ਪੂਰੀ ਦੀ ਪੂਰੀ 3 ਮੰਜ਼ਿਲਾ ਗੈਲਰੀ ਸਿੱਖ ਕਲਾ ਤੇ ਪੁਰਾਤਨ ਪੇਂਟਿੰਗ ਦੀ ਤਿਆਰ ਕਰਵਾਈ ਜਿਹਦੇ ਵਿੱਚ ਆਪ ਉਹ ਮੰਨੇ ਕਿ ਮੈਂ 30-35 ਸਾਲ ਇਹ ਇਕੱਠੀਆਂ ਕੀਤੀਆਂ ਸੀ ਮਿਹਨਤ ਨਾਲ ਜੋ ਪੁਰਾਣੀਆਂ ਕਲਾ ਕ੍ਰਿਤੀਆਂ ਉਹ ਸ਼ਾਮਲ ਨੇ ਜੀ। ਉਹਨਾਂ ਦੀ ਪ੍ਰਦਰਸ਼ਨੀ ਵੀ ਫਿਰ ਲੰਡਨ ਚ ਵਿਕਟੋਰੀਆ ਤੇ ਐਲਬਰਟ ਮਿਊਜ਼ੀਅਮ ਵਿੱਚ ਵੀ ਲੱਗੀ ਫਿਰ ਸੈਨ ਫ੍ਰਾਂਸਿਸਕੋ ਫਿਰ ਰਾਇਲ ਓਨਟਾਰੀਓ ਮਿਊਜ਼ੀਅਮ ਟੋਰਾਂਟੋ ਤੇ ਫਿਰ ਇਹੀ ਸਿਰਫ ਸਨ ਜਿਹਨਾਂ ਸਦਕਾ ਏਸ਼ੀਅਨ ਆਰਟ ਮਿਊਜ਼ੀਅਮ ਤੇ ਬਰਕਲੇ ਯੂਨੀਵਰਸਿਟੀ ਨੇ ਸਾਂਝੇ ਤੌਰ ਤੇ ਸਿੱਖ ਫਾਊਂਡੇਸ਼ਨ ਦੀ 25ਵੀਂ ਵਰੇਗੰਢ ਮਨਾਈ। ਬਾਜੀ ਇਹ ਕਾਲ ਇਸ ਕਰਕੇ ਮੈਂ ਗਿਣਦੀ ਹਾਂ ਕਿ ਮੁਲਕ ਕੋਈ ਹੋਰ ਜੀ। ਇੱਕ ਫਿਜ਼ਿਕਸ ਦਾ ਯਾਨੀ ਉਹ ਡਾਇਰੈਕਟਰ ਜਿਹਦੇ ਥੱਲੇ ਅਮਰੀਕਨ ਆ ਕੇ ਪੜ੍ਹਦੇ ਨੇ ਉਹਨਾਂ ਤੋਂ PhD ਦੀਆਂ ਡਿਗਰੀਆਂ ਲੈ ਰਹੇ ਨੇ ਇੰਨੀ ਉੱਚੀ ਥਾਂ ਤੇ ਜਿੱਥੇ ਕਿ ਘੱਟੋ ਘੱਟ 30 ਯੂਨੀਵਰਸਿਟੀਆਂ ਚ ਚੋਟੀ ਦੀਆਂ ਵਿੱਚ ਉਹ ਆਨਰੇਰੀ ਪ੍ਰੋਫੈਸਰ ਸੀ ਵਿਜ਼ਿਟਿੰਗ ਪ੍ਰੋਫੈਸਰ ਸੀ ਡਾਇਰੈਕਟਰ ਸਨ ਵਾਈਸ ਚਾਂਸਲਰ ਤੱਕ ਪਹੁੰਚੇ ਤੇ ਫਿਰ ਆਪਣੇ ਦੂਜੇ ਪਾਸੇ ਇੱਕ ਆਪਣੇ ਹੱਥੀ ਬਣਾਈਆਂ ਡਾਇਨੋਪਟਿਕ ਮੂਰਤੀਆਂ ਜੀ। ਉਹ ਸਿਰਫ ਇਹੀ ਨੇ ਇੱਕੋ ਇੱਕ ਸਿੱਖ ਜਿਹਦੀ ਪੈਲਸ ਆਫ ਫਾਈਨ ਆਰਟ ਸੈਨ ਫ੍ਰਾਂਸਿਸਕੋ ਤੇ ਸ਼ਿਕਾਗੋ ਮੌਂਟਰੇ ਪੈਲੋ ਆਰਟ ਤੇ ਸਟੈਨਫੋਰਡ ਦੇ ਮਿਊਜ਼ੀਅਮ ਵਿੱਚ ਸਾਰੀਆਂ ਦੇ ਆਰਟ ਗੈਲਰੀਆਂ ਵਿੱਚ ਸਿਰਫ ਇੱਕੋ ਇੱਕ ਸਿੱਖ ਦੀ ਹੱਥ ਦੀਆਂ ਬਣੀਆਂ ਕਲਾ ਕ੍ਰਿਤੀਆਂ ਸਾਂਭੀਆਂ ਹੋਈਆਂ ਨੇ। ਅਸੀਂ ਸਮਝ ਸਕਦੇ ਹਾਂ ਕਿ ਇੱਕ ਪਾਸੇ ਚੋਟੀ ਦੇ ਫਿਜ਼ਿਕਸ ਦੇ ਮਾਹਰ ਫਿਰ ਜਿਹੜੀ ਅਸਲ ਕੀ ਹੋਇਆ ਸੀ ਜਿਸ ਕਰਕੇ ਅੱਜ ਇਹਨਾਂ ਦਾ ਜ਼ਿਕਰ ਕਰਨਾ ਪੈਂਦਾ ਜੀ ਜੀ ਕਿ ਇਹਨਾਂ ਨੇ ਹੈਰਲਡ ਹੌਪਕਿੰਸ ਨਾਲ ਮਿਲ ਕੇ ਸੰਨ 1953 ਵਿੱਚ ਜੀ ਜੋ ਫਾਈਬਰ ਆਪਟੀਕਲ ਰਾਹੀਂ ਸਾਫ ਵੇਖੀ ਜਾਣ ਵਾਲੀ ਤਸਵੀਰ ਸੀ ਪਹਿਲੀ ਵਾਰ ਜਗਜ਼ਾਹਰ ਕਰ ਦਿੱਤੀ ਸੀ 1953 ਚ ਜੀ। ਉਸ ਸਮੇਂ ਨੀਦਰਲੈਂਡ ਦਾ ਇੱਕ ਸਾਇੰਸਦਾਨ ਸੀ ਵੌਨ ਹੀਲ ਜਿਹਨੇ ਇਹ ਖੋਜ ਬਾਰੇ ਪਤਾ ਲੱਗਦੇ ਸਾਰ ਝਟਪਟ ਆਪਣਾ ਖੋਜ ਪੱਤਰ ਨੇਚਰ ਰਸਾਲੇ ਚ ਪਹਿਲਾਂ ਛਪਵਾ ਲਿਆ ਜੀ ਜੀ। ਉਦੋਂ ਦੁਨੀਆ ਭਰ ਚ ਰੌਲਾ ਪਿਆ ਸੀ ਕਿ ਡਾਕਟਰ ਕਪਾਨੀ ਨਾਲੇ ਧੱਕਾ ਕੀਤਾ ਗਿਆ ਤੇ ਤੁਸੀਂ ਕੇਸ ਕਰੋ ਇਹ ਤੁਹਾਡਾ ਬਣਦਾ ਜੇ ਕਿਉਂਕਿ ਤੁਸੀਂ ਅਸਲ ਖੋਜੀ ਸੀ ਇਹ ਬਾਅਦ ਵਿੱਚ ਕਰਨ ਲੱਗਿਆ ਸੀ। ਪਰ ਕੀ ਚਾਲ ਉਸ ਮਾਂ ਦੇ ਪੁੱਤ ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਨਹੀਂ ਜੀ ਮੈਂ ਇਹਦਾ ਗਿਲਾ ਨਹੀਂ ਕਰਨਾ ਜੋ ਹੁੰਦਾ ਕਰਨ ਮੇਰੇ ਕੋਲ ਵੇਲ ਨਹੀਂ ਹੈ ਮੈਂ ਹੋਰ ਕੰਮ ਤੇ ਲੱਗਿਆ ਜੀ। ਹੁਣ ਫਿਰ ਦੇਖੋ ਇਸ ਤੋਂ ਕਿੰਨੇ ਸਾਲਾਂ ਬਾਅਦ 1953 ਦੀ ਗੱਲ ਮੈਂ ਕਰ ਰਹੀ ਹਾਂ ਤੇ ਸੰਨ 2009 ਵਿੱਚ ਫਿਜ਼ਿਕਸ ਲਈ ਨੋਬਲ ਪ੍ਰਾਈਜ਼ ਸ਼ੰਘਾਈ ਦੇ ਜੰਪਲ ਚਾਰਲਸ ਕੁਇਨ ਕਾਓ ਨੂੰ ਦੇ ਦਿੱਤਾ ਕਿ ਫਾਈਬਰ ਆਪਟਿਕਸ ਉੱਤੇ ਖਰਚੇ ਨੇ ਜਿਹੜੀ ਕੀਤਾ ਕੰਮ ਉਹਦੇ ਲਈ ਦੇ ਰਹੇ ਹਾਂ ਵੀ ਉਹਨਾਂ ਨੂੰ 1960 ਚ ਉਹਨਾਂ ਨੂੰ ਫਾਦਰ ਆਫ ਫਾਈਬਰ ਆਪਟਿਕਸ ਕਹਿ ਦਿੱਤਾ ਸੀ ਜੀ। ਪਰ ਦੇਖੋ ਨਾ ਅਸਲ ਹੱਕਦਾਰ ਕੌਣ ਸੀ ਤੇ ਆਹੀ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ ਨਾ ਜੀ ਬਿਲਕੁਲ। ਹੁਣ ਦੇਖੋ ਉਦੋਂ ਵੀ ਇਹਨਾਂ ਨੂੰ ਪੱਤਰਕਾਰਾਂ ਨੇ ਜਦੋਂ ਪੁੱਛਿਆ ਜਦੋਂ ਇਹ ਨੋਬਲ ਪ੍ਰਾਈਜ਼ ਅਨਾਊਂਸ ਹੋਏ ਸਨ ਪਤਾ ਕੀ ਜਵਾਬ ਦਿੱਤਾ ਸੀ ਉਹਨਾਂ ਨੇ ਜੀ ਮੈਂ ਕਹਿੰਦੀ ਇਹ ਸਿੱਖੀ ਸੋਚ ਦਾ ਇਸ ਤੋਂ ਵਧੀਆ ਕੋਈ ਐਗਜ਼ਾਮਪਲ ਨਹੀਂ ਹੋ ਸਕਣਾ। ਕਹਿਣ ਲੱਗੇ ਮੇਰੇ ਵੱਲੋਂ ਕੁਈਨ ਕਾਓ ਨੂੰ ਢੇਰ ਸਾਰੀਆਂ ਮੁਬਾਰਕਾਂ ਦੇਣਾ ਮੇਰਾ ਮਕਸਦ ਕੰਮ ਕਰਨਾ ਹੈ ਫਲ ਦੀ ਚਿੰਤਾ ਕਰਨਾ ਜਾਂ ਇਨਾਮ ਲੈਣਾ ਨਹੀਂ ਹੈ ਜੋ ਜੱਜਾਂ ਨੇ ਫੈਸਲਾ ਕੀਤਾ ਉਹਨਾਂ ਨੂੰ ਸਹੀ ਲੱਗਿਆ ਹੋਏਗਾ ਮੈਂ ਇਸ ਤੇ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਚਾਹੁੰਦਾ ਮੈਂ ਚਾਹੁੰਦਾ ਕਿ ਦੁਨੀਆ ਭਰ ਵਿੱਚੋਂ ਹੋਰ ਫਿਜ਼ਿਕਸ ਦੇ ਪ੍ਰੇਮੀ ਜੁਟਣ ਤੇ ਮਨੁੱਖਤਾ ਦੀ ਭਲਾਈ ਲਈ ਖੋਜਾਂ ਜਾਰੀ ਰਹਿ ਸਕਣ ਜੋ ਮੇਰੇ ਵੱਲੋਂ ਹੋ ਸਕਦਾ ਹੋਏਗਾ ਮੈਂ ਹਰ ਸੰਭਵ ਮਦਦ ਕਰਾਂਗਾ। ਹੈ ਨਾ ਕਮਾਲ ਅਸੀਂ ਦੂਜੇ ਨੂੰ ਮਾਰਨ ਕੁੱਟਣ ਤੱਕ ਚਲੇ ਜਾਂਦੇ ਹਾਂ ਨਿੱਕੀ ਨਿੱਕੀ ਗੱਲ ਤੇ ਕਿ ਮੇਰਾ ਹੱਕ ਖੋ ਲਿਆ ਤੇ ਜਿੱਥੇ ਨੋਬਲ ਪ੍ਰਾਈਜ਼ ਕਰੋੜਾਂ ਦੀ ਗੱਲ ਸੀ ਉਸ ਥਾਂ ਤੇ ਇਹੋ ਜਿਹਾ ਜਵਾਬ ਦੇਣਾ ਤੇ ਫਿਰ ਰੱਤਾ ਇੱਕ ਵੀ ਵਾਰ ਉਹਦੇ ਲਈ ਯਾਨੀ ਗੁੱਸਾ ਤੱਕ ਨਹੀਂ ਜ਼ਾਹਰ ਕੀਤਾ ਤਾਂ ਮੰਨਦੇ ਹਾਂ ਅਸੀਂ ਕਿ ਇਹਨਾਂ ਨੂੰ ਪ੍ਰਵਾਸੀ ਭਾਰਤੀ ਸਨਮਾਨ ਦਾ ਐਕਸੀਲੈਂਸ ਜੋ ਸਾਡੇ ਸਵਰਗੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਜੀ ਨੇ ਦਿੱਤਾ ਇਹਨਾਂ ਨੂੰ ਸੰਨ 2000 ਵਿੱਚ ਉਹਦੇ ਅਸਲ ਹੱਕਦਾਰ ਸਨ। ਹੁਣ ਦੇਖੋ ਇਹਨਾਂ ਨੇ ਉੱਥੇ ਰਹੇ ਜਦੋਂ ਅਮਰੀਕਾ ਵਿੱਚ ਬਤੌਰ ਮੈਂਬਰ ਜਿਵੇਂ ਚੇਅਰਮੈਨ ਵੀ ਪ੍ਰੈਜ਼ੀਡੈਂਟ ਵੀ ਡਾਇਰੈਕਟਰ ਰਿਸਰਚ ਆਪਟੀਕਲ ਟੈਕਨੋਲੋਜੀ ਚ ਵੀ ਦੁਨੀਆ ਭਰ ਦੇ ਖੋਜੀਆਂ ਤੇ ਕੰਪਨੀਆਂ ਨੂੰ ਪ੍ਰੇਰਿਆ ਕਿ ਫਾਈਬਰ ਆਪਟਿਕ ਤਕਨੀਕ ਨੂੰ ਮਨੁੱਖਤਾ ਦੀ ਭਲਾਈ ਲਈ ਵਰਤੋ ਤੇ ਉਹਦੇ ਲਈ ਪੈਸੇ ਵੀ ਮੈਂ ਹੀ ਦਿੰਨਾ
ਦੇਖੋ ਜਦੋਂ ਖੋਜ ਕਰਦਾ ਬੰਦਾ ਕਹਿੰਦਾ ਮੈਨੂੰ ਪੈਸੇ ਮਿਲਣਗੇ, ਖੋਜ ਕਰਕੇ ਮਨੁੱਖਤਾ ਦੀ ਭਲਾਈ ਲਈ ਵਰਤੋ, ਜਿੱਥੇ ਲੋੜ ਆ ਉਹ ਵੀ ਮੈਂ ਹੀ ਪੈਸੇ ਦਿੰਦਾ, ਪਰ ਇਹਦੇ ਨਾਲ ਤੁਸੀਂ ਲੋਕਾਂ ਦੀ ਜ਼ਿੰਦਗੀ ਬਚਾ ਦਿਓ। ਤੇ ਅੱਜ ਖਰਬਾਂ ਬੰਦੇ ਜੇ ਜਿਉਂਦੇ ਨੇ ਤਾਂ ਸਿਰਫ ਉਸ ਡਾਕਟਰ ਕਪਾਨੀ ਸਦਕਾ ਨੇ, ਜਿਨ੍ਹਾਂ ਨੇ ਯਾਨੀ ਤੁਸੀਂ ਇਹ ਵੇਖੋ ਕਿ ਜਿਹੜੀ ਇਹਨਾਂ ਦੇ ਬਾਰੇ ਜੋ ਜ਼ਿਕਰ ਕੀਤਾ ਜਪਾਨ ਦੇ ਇੱਕ ਨਿਊਜ਼ ਪੇਪਰ ਨੇ, ਉਹ ਪਤਾ ਕੀ ਇਹਨਾਂ ਦਾ ਜਦੋਂ ਡੈਥ ਹੋਈ ਜਿਸ ਦਿਨ ਕੀ ਛਪਿਆ ਸੀ, ਜੀ ਰੋਸ਼ਨੀ ਨੂੰ ਮੋੜਨ ਵਾਲਾ ਯੋਧਾ ਅੱਜ 94 ਸਾਲਾਂ ਦੀ ਉਮਰ ਵਿੱਚ ਸਦੀਵੀ ਅਲਵਿਦਾ ਦੁਨੀਆਂ ਨੂੰ ਕਹਿ ਗਿਆ। ਕਿਆ ਕਮਾਲ ਦਾ ਉਹਨਾਂ ਨੂੰ ਖਿਤਾਬ ਮਿਲਿਆ, ਤੇ ਸਿੱਖੀ ਸੋਚ ਤੇ ਪੰਜਾਬੀ ਜ਼ਬਾਨ ਲਈ ਜੋ ਯੋਗਦਾਨ ਉਹਨਾਂ ਨੇ ਪਾਇਆ ਓਨੀ ਵੱਡੀ ਪੱਧਰ ਤੇ, ਮੈਂ ਕਿਸੇ ਨੂੰ ਨਿਵਿਆ ਨਹੀਂ ਰਹੀ, ਦੁਨੀਆਂ ਬਹੁਤ ਵੱਡੇ ਵੱਡੇ ਉਹ ਤਾਂ ਤੁਹਾਡੇ ਵਰਗੇ ਵੀਰਾ ਵੀ ਕੰਬਾ ਕਮਾਲ ਕੰਮ ਕਰ ਰਹੇ ਨੇ, ਪਰ ਮੈਂ ਇਸ ਕਰਕੇ ਉਹਨਾਂ ਨੂੰ ਕਹਿ ਰਹੀ ਹਾਂ, ਉਹਨਾਂ ਦੇ ਯੋਗਦਾਨ ਦੀ ਗੱਲ ਕਰਨਾ ਚਾਹੁੰਦੀ ਹਾਂ, ਕਿਉਂਕਿ ਪਹਿਲੀ ਵਾਰ ਜੋ ਵਿਸ਼ਵ ਪੱਧਰ ਉੱਤੇ ਸਿੱਖੀ ਸੋਚ ਸਿਧਾਂਤ ਤੇ ਸੱਭਿਆਚਾਰ ਨੂੰ ਕਿਤਾਬਾਂ ਕੈਲੰਡਰਾਂ ਪੋਸਟਰਾਂ ਕਾਰਡਾਂ ਤੇ ਉਹਨਾਂ ਰਾਹੀਂ ਜਦੋਂ ਉਜਾਗਰ ਕਰਨਾ ਸ਼ੁਰੂ ਕੀਤਾ ਸੀ, ਉਹ ਪਹਿਲੀ ਵਾਰ ਇਹਨਾਂ ਨੇ ਕੀਤਾ ਸੀ। ਵੈਰੀ ਗੁੱਡ, ਵੈਰੀ ਗੁੱਡ। ਕਿ ਉਸ ਸਮੇਂ ਭਾਜੀ ਜੇ ਆਪਾਂ ਕਨਵਰਟ ਕਰਕੇ ਦੇਖੀਏ ਲਗਭਗ 20 ਕਰੋੜ ਦਾ ਖਰਚਾ ਇਹ ਪਹਿਲੀ ਵਾਰ ਕੀਤਾ ਗਿਆ ਸੀ ਕਿ ਇਸ ਤਰ੍ਹਾਂ ਦੀਆਂ ਇਹਨਾਂ ਰਾਹੀਂ ਕਿ ਫਾਈਨ ਆਰਟਸ ਦੇ ਵਿੱਚ ਦਿਖਾਈਏ ਕਿ ਕੀ ਸਿੱਖੀ ਦਾ ਵਿਰਸਾ ਸੀ, ਕੀ ਸਿੱਖ ਆਰਟ ਹੁੰਦੀ ਹੈ। ਫਿਰ ਉਹਨਾਂ ਨੇ ਉੱਥੇ ਲਾਇਬ੍ਰੇਰੀ ਆਪਣੇ ਪੱਲਿਓਂ ਪੈਸੇ ਲਾ ਕੇ ਸਥਾਪਿਤ ਕੀਤੀ, ਜਿਹਦੇ ਉੱਤੇ ਸਿੱਖੀ ਉੱਤੇ ਅਲੱਗ ਅਲੱਗ ਜ਼ਬਾਨਾਂ ਦੀਆਂ 300 ਕਿਤਾਬਾਂ, 55 ਵਿਸ਼ਵ ਪੱਧਰੀ ਖੋਜਾਂ ਤੇ ਬੱਚਿਆਂ ਲਈ 20 ਮਿਸਾਲੀ ਕਿਤਾਬਾਂ ਪੰਜਾਬ ਜਾਣਕਾਰੀ ਦਿੰਦਿਆਂ ਰਖਾਈਆਂ। ਤੇ ਫਿਰ ਉੱਥੇ ਹੀ ਉਹਨਾਂ ਨੇ ਸੀ ਜਦੋਂ ਪਹਿਲੀ ਵਾਰ ਹੱਲੇ ਹੋਏ ਸਨ ਜਦੋਂ ਮੁਸਲਮਾਨ ਵੀਰਾਂ ਦੀ ਦੇਖ ਕੇ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ 9-11 ਵਾਲੇ ਹੱਲੇ ਇਹਨਾਂ ਨੇ ਕੀਤੇ ਨੇ, ਤਾਂ ਉਦੋਂ ਸਿੱਖਾਂ ਦੇ ਸਿੱਖ ਧਰਮ ਦੀਆਂ ਡੂੰਘਾਈਆਂ ਤੋਂ ਜਾਣੂ ਕਰਵਾਉਣ ਲਈ ਫਿਰ ਕਰੋੜਾਂ ਦੇ ਪੈਂਪਲੇਟਸ ਬਣਾ ਕੇ, ਪਿਕਚਰਾਂ ਬਣਾ ਕੇ, ਪੋਸਟ ਕਾਰਡ ਬਣਾ ਕੇ ਫਿਰ ਇਹਨਾਂ ਨੇ ਵੰਡੇ। ਫਿਰ ਸਭ ਤੋਂ ਵੱਡੀ ਗੱਲ ਦੇਖੋ, ਜਿਹੜੀ ਗੁਰੂ ਕੀ ਮਸੀਤ ਜਿਸ ਬਾਰੇ ਸ਼ਾਇਦ ਸਾਡੇ ਚੋਂ ਕਿਸੇ ਦਾ ਧਿਆਨ ਨਹੀਂ ਸੀ ਕਿਹਾ, ਸਿੱਖ ਹੈਰੀਟੇਜ ਦੇ ਅਧੀਨ ਪੁਰਾਤਨ ਬਿਲਡਿੰਗਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਤੇ ਜਿਹੜੀ ਯੂਨੈਸਕੋ ਨੂੰ ਉਹਨਾਂ ਨੇ ਮੂਵ ਕਰ ਦਿੱਤਾ ਕਿ ਭਾਈ ਤੁਸੀਂ ਵੀ ਚਲੋ ਇਹ ਚੀਜ਼ਾਂ ਹੈਰੀਟੇਜ ਇਹਨਾਂ ਨੂੰ ਸਾਂਭੋ। ਫਿਰ ਉਸ ਅਧੀਨ ਜਿਹੜੀ ਸਾਡੇ ਗੁਰਦਾਸਪੁਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਬਣਵਾਈ ਮਸੀਤ ਸੀ, ਉਹਦੀ ਯਾਦਗਾਰ ਨੂੰ ਸੰਭਾਲਣ ਦਾ ਪੂਰਾ ਜ਼ਿੰਮਾ ਤੇ ਉਹਨੂੰ ਦੁਬਾਰਾ ਉਜਾਗਰ ਕਰਨ ਦਾ ਸਾਰਾ ਸਿਹਰਾ ਸਿਰਫ ਤੇ ਸਿਰਫ ਇਕੱਲੇ ਡਾਕਟਰ ਕਪਾਨੀ ਉੱਤੇ ਆ। ਸਿਰਫ ਇਹ ਸਨ ਜਿਨ੍ਹਾਂ ਨੇ 100 ਤੋਂ ਉੱਪਰ ਪੁਰਾਤਨ ਦੁਰਲੱਭ ਸਿੱਖ ਧਰਮ ਨਾਲ ਆਧਾਰਿਤ ਪੇਂਟਿੰਗ ਸੰਭਾਲ ਕੇ ਅਮਰੀਕਾ ਦੀ ਗੈਲਰੀ ਵਿੱਚ ਭੇਟ ਕੀਤੀਆਂ। ਇਹ ਵੀ ਆਪਣੇ ਆਪ ਵਿੱਚ ਵਿਲੱਖਣ ਤੇ ਜਿਸ ਤਰੀਕੇ ਦੀ ਅਸੀਂ ਦੇਖ ਰਹੇ ਹਾਂ ਉਹਨਾਂ ਵੱਲੋਂ ਸਿੱਖ ਧਰਮ ਦੇ ਬਾਰੇ ਜਿਸ ਤਰ੍ਹਾਂ ਉਹਨਾਂ ਨੇ ਕੀਤੀ ਹੈ ਗੱਲ, ਉਸ ਵਾਸਤੇ ਇਹਨਾਂ ਨੂੰ ਸਪਲੈਂਡਰਸ ਆਫ ਪੰਜਾਬ ਸਿੱਖ ਆਰਟ ਐਂਡ ਲਿਟਰੇਚਰ 1992 ਦੇ ਫੈਸਟੀਵਲ ਚ ਜੋ ਕਿ ਏਸ਼ੀਅਨ ਆਰਟ ਮਿਊਜ਼ੀਅਮ ਤੇ ਬਰਕਲੇ ਯੂਨੀਵਰਸਿਟੀ ਦੇ ਸਾਂਝੇ ਪ੍ਰੋਗਰਾਮ ਵੱਲੋਂ ਆਯੋਜਿਤ ਕੀਤਾ ਗਿਆ, ਉਸ ਬਾਰੇ ਦੁਨੀਆਂ ਦੇ ਹਰ ਚੋਟੀ ਦੇ ਅਖਬਾਰ ਤੇ ਟੀਵੀ ਨੇ ਮੰਨਿਆ ਕਿ ਇਹ ਇਕੱਲੇ ਇੱਕੋ ਬੰਦੇ ਨੇ ਇੰਨੀ ਵੱਡੀ ਪੱਧਰ ਤੇ ਜੋ ਸਿੱਖ ਆਰਟ ਉਜਾਗਰ ਕੀਤੀ ਹੈ ਤੇ ਜਿਸ ਉੱਤੇ ਕਰੋੜਾਂ ਰੁਪਇਆ ਲਾ ਕੇ ਉਹਨਾਂ ਨੇ ਦੁਨੀਆਂ ਭਰ ਨੂੰ ਜਾਣਕਾਰੀ ਦਿੱਤੀ ਕਿ ਇਹ ਸਿੱਖ ਧਰਮ ਕੀ ਹੈ, ਕੀ ਇਹਨਾਂ ਦੀ ਸੋਚਣੀ ਹੈ, ਕਿਉਂ ਇਹ ਦਸਵੰਧ ਕੱਢਦੇ ਨੇ, ਕੀ ਕਿਰਤ ਕਰਨਾ ਹੁੰਦਾ, ਯਾਨੀ ਦੁਨੀਆਂ ਨੂੰ ਪਹਿਲੀ ਵਾਰ ਉਹ ਜਾਣਕਾਰੀ ਦੇਣ ਵਾਲਾ ਜੋ ਕਰੋੜਾਂ ਰੁਪਏ ਲਾ ਕੇ ਇਹ ਸ਼ੁਰੂਆਤ ਡਾਕਟਰ ਕਪਾਨੀ ਵੱਲੋਂ ਕੀਤੀ ਗਈ ਸੀ। ਫਿਰ ਉੱਥੇ ਹੀ ਬਸ ਨਹੀਂ, ਪਹਿਲੀ ਵਾਰ ਪੰਜਾਬੀ ਜ਼ਬਾਨ ਨਾਲ ਸੰਬੰਧਿਤ ਪ੍ਰੋਗਰਾਮ ਜਾਰੀ ਕਰਨ ਵਾਲੇ ਵੀ ਡਾਕਟਰ ਕਪਾਨੀ ਸਨ, ਜਿਨ੍ਹਾਂ ਨੇ ਸਟੈਨਫੋਰਡ ਯੂਨੀਵਰਸਿਟੀ ਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਵਿਖੇ ਪ੍ਰੋਗਰਾਮ ਕੀਤੇ ਜੀ। ਕਿਲਾ ਸਿੱਖ ਹਾਈ ਸਕੂਲ ਵੀ ਇਹਨਾਂ ਨੇ ਸਥਾਪਿਤ ਕੀਤਾ। ਤੇ ਫਿਰ ਕਮਾਲ ਦੇਖੋ ਕਿ ਮੌਤ ਤੋਂ ਸਿਰਫ 1 ਸਾਲ ਪਹਿਲਾਂ ਵਿਕਟੋਰੀਆ ਤੇ ਐਲਬਰਟ ਮਿਊਜ਼ੀਅਮ ਲੰਡਨ ਵਿਖੇ
ਅੱਗੋਂ ਵੀ ਆਉਣ ਵਾਲੇ ਸਮੇਂ ਚ 100 ਸਾਲ ਲਗਾਤਾਰ ਸਾਲਾਨਾ ਲੈਕਚਰ ਸੀਰੀਜ਼ ਜੋ ਸਿਰਫ ਸਿੱਖ ਕਲਾ ਉੱਤੇ ਕਰਨ ਦਾ ਕੰਟਰੈਕਟ ਪੂਰਾ ਕਰਕੇ ਗਏ ਨੇ ਕਿ ਮੈਂ ਰਵਾਂ ਨਾ ਰਵਾਂ ਮੇਰੇ ਬਾਅਦ ਵੀ ਇਹ ਜਾਰੀ ਰਹਿ ਸਕੇ, ਇਹ ਸੋਚ ਕਿਤੇ ਦਫਨ ਨਾ ਹੋਵੇ, ਸਿੱਖੀ ਸੋਚ ਅਮਰ ਹੋਣੀ ਚਾਹੀਦੀ ਹੈ। ਇਹੋ ਜਿਹਾ ਬਾਕਮਾਲ, ਯਾਨੀ ਦੇਖੋ ਇੱਥੇ ਵੀ ਬਸ ਨਹੀਂ, ਅਜੇ ਮਿਸਟੇਕਨ ਆਈਡੈਂਟੀ ਆਫ ਸਿੱਖਸ ਦੇ ਵਿੱਚ ਨਾਟ ਓਨਲੀ ਇਨ ਅਮੈਰੀਕਾ, ਆਸਟ੍ਰੇਲੀਆ, ਯੂਰੋਪ, ਜਿੱਥੇ ਜਿੱਥੇ ਉਸ ਸੰਬੰਧੀ ਜਿੰਨਾ ਲਿਖਤੀ ਰਸਾਲਾ, ਚਿਤਨਾ, ਕੈਲੰਡਰ, ਇਸ਼ਤਿਹਾਰ, ਫਿਲਮਾਂ ਚੁਫੇਰੇ ਵੱਡੀਆਂ ਗਈਆਂ ਮੁਫ਼ਤ, ਸਾਰੇ ਦਾ ਸਾਰਾ ਖਰਚਾ ਇਕੱਲਾ ਡਾਕਟਰ ਕਪਾਨੀ ਨੇ ਚੁੱਕਿਆ ਸੀ ਤਾਂ ਕਿ ਸਿੱਖ ਤੇ ਹੁੰਦੇ ਹਮਲੇ ਬੰਦ ਹੋ ਸਕਣ। ਹੁਣ ਇੱਥੇ ਵੀ ਬਸ ਨਹੀਂ, ਉਹਨਾਂ ਨੇ ਪਹਿਲੀ ਵਾਰ ਜੋ ਸਿੱਖ ਫਿਲਮ ਫੈਸਟੀਵਲ ਟੋਰਾਂਟੋ ਵਿਖੇ ਆਰੰਭ ਹੋਇਆ, ਉਹ ਵੀ ਡਾਕਟਰ ਕਪਾਨੀ ਨੇ ਉਹਦੇ ਉੱਤੇ ਵੀ 22 ਕਰੋੜ ਰੁਪਇਆ ਲਾ ਕੇ ਤੇ ਉਹ ਪਹਿਲੀ ਵਾਰ ਆਰਗੇਨਾਈਜ਼ ਕਰਵਾਇਆ, ਤੇ ਉਸ ਤੋਂ ਬਾਅਦ ਲਗਾਤਾਰ ਜਾਰੀ ਰਹਿਣ ਲਈ ਵੱਖ ਅਮਾਊਂਟ ਰੱਖ ਦਿੱਤਾ ਕਿ ਤੁਸੀਂ ਇਹਨੂੰ ਬੰਦ ਨਾ ਕਰ ਸਕੋ। ਹੁਣ ਦੇਖੋ ਇਹਨਾਂ ਨੂੰ ਫਿਰ ਇਸੇ ਤਰ੍ਹਾਂ ਇਹੋ ਜਿਹੇ ਮਿਸਾਲੀ ਸਿੱਖ ਬੌਧਿਕ ਵਿਗਿਆਨੀ ਨੂੰ 90 ਵਰੇ ਜਦੋਂ ਉਮਰ ਪੂਰੀ ਹੋਈ ਸੀ ਉਦੋਂ ਫਿਰ ਪੁੱਛਿਆ ਗਿਆ ਕਿ ਤੁਹਾਡੀਆਂ ਕੋਈ ਤਮੰਨਾਵਾਂ ਅਧੂਰੀਆਂ ਤਾਂ ਨਹੀਂ? ਪਤਾ ਜੀ ਉਹਨਾਂ ਨੇ ਜਵਾਬ ਕੀ ਦਿੱਤਾ? ਜੋ ਧਰਮ ਹੈ ਉਹ ਸਿਰਫ ਕਿਰਤ ਕਰਨਾ ਸਿਖਾਉਂਦਾ, ਦਸਵਾ ਕਰਨਾ ਸਿਖਾਉਂਦਾ ਤੇ ਸਰਬੱਤ ਦੀ ਭਲਾਈ ਦੇ ਕਾਰਜਾਂ ਲਈ ਪ੍ਰੇਰਿਤ ਕਰਦਾ। ਮੇਰਾ ਕਰਮ ਮੈਨੂੰ ਲਗਾਤਾਰ ਖੋਜ ਕਰਨ ਵੱਲ ਤੋਰਦਾ ਹੈ, ਮੈਂ ਮਨੁੱਖੀ ਭਲਾਈ ਉੱਤੇ ਪੂਰੀ ਉਮਰ ਖੋਜ ਕਰਦਾ ਰਿਹਾ, ਪਰ ਇਸ ਉਮਰੇ ਕੁਝ ਕਰਜ਼ਾ ਆਪਣੇ ਗੁਰੂਆਂ ਦੀ ਬਖਸ਼ੀ ਜ਼ਬਾਨ ਅਤੇ ਉਸ ਸਮੇਂ ਦੀ ਕਲਾ ਸਾਂਭਣ ਉੱਤੇ ਲਾ ਕੇ ਮਰਨ ਬਾਅਦ ਦਸ਼ਮੇਸ਼ ਪਿਤਾ ਨੂੰ ਦੱਸਣਾ ਚਾਹਾਂਗਾ ਕਿ ਮੈਂ ਮਿਸਾਲੀ ਮੌਤ ਮਰਿਆ। ਵਾਹ ਵਾਹ ਵਾਹ, ਸਿਜਦਾ ਤੇ ਸਲਾਮ ਕਰ ਸਕਦੇ ਆ ਅਜਿਹੇ ਯੋਧੇ ਨੂੰ। ਇਹ ਡਾਕਟਰ ਕਪਾਨੀ ਦੀ ਜ਼ਿੰਦਗੀ ਅੱਜ ਸਿਰਫ ਇਸ ਕਰਕੇ ਕਿਹਾ ਕਿਉਂਕਿ ਇੱਕ ਭਗਵੇਂ ਕੱਪੜੇ ਪਾਏ ਸਾਡੇ, ਜਿੰਨੀ ਕੁ ਵੀ ਉਹਨਾਂ ਦੀ ਸੋਚ ਸੀ ਉਸ ਸੋਚ ਅਨੁਸਾਰ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਯੂਟਿਊਬ ਤੇ, ਕਿਹਾ ਕਿ ਇਹ ਧਰਨੇ ਤੇ ਬੈਠਿਆਂ ਦਾ ਯਾਨੀ ਕਲਚਰ ਸਿਰਫ ਐਗਰੀਕਲਚਰ ਹੈ ਤੇ ਉੱਪਰਲਾ ਹਿੱਸਾ ਇਹਨਾਂ ਦਾ ਖਾਲੀ ਹੈ। ਇਹ ਸ਼ਬਦ ਮੈਨੂੰ ਜਦੋਂ ਸੁਣੇ ਮੇਰਾ ਚਿੱਤ ਕੀਤਾ ਜਾਣ ਤੋਂ ਪਹਿਲਾਂ ਕਿਸਾਨਾਂ ਲਈ ਵੀ ਆਪਣੀ ਹਾਂ ਦਾ ਨਾਰਾ ਮਾਰ ਕੇ ਕਿ ਜੀ ਬਿਲਕੁਲ। ਮੈਂ ਤਾਂ ਉਹੀ ਕਿਹਾ ਕਿ ਮੈਂ ਇਸ ਜਵਾਬ ਦਾ ਜਦੋਂ ਉਹਨੇ ਇਹ ਕਿਹਾ ਮੈਂ ਉਹਦਾ ਜਵਾਬ ਹੀ ਦੇਣਾ ਚਾਹਿਆ ਸੀ ਕਿ ਭਾਈ ਤੁਸੀਂ ਜੋ ਬੋਲ ਰਹੇ ਹੋ ਉੱਪਰਲਾ ਹਿੱਸਾ ਖਾਲੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਇਹ ਖਾਲੀ ਮੰਨਣ ਵਾਲਿਆਂ ਦੇ ਅਸਲ ਵਿੱਚ ਕੀ ਕੁਛ ਇਜਾਦ ਕਰ ਦਿੱਤਾ ਜੋ ਕਿਸੇ ਹੋਰ ਨੇ ਸੋਚਿਆ ਵੀ ਨਹੀਂ ਸੀ। ਖੈਰ ਮੈਂ ਜ਼ਰੂਰ ਹਾਂ ਦਾ ਨਾਰਾ ਮਾਰਨਾ ਚਾਹੁੰਦੀ ਹਾਂ ਸ਼ਾਹ ਮੁਹੰਮਦ ਦੀ ਉਸੇ ਲਿਖਤ ਨਾਲ ਜਿਹੜਾ ਹਰਫ ਹਰਫ ਅੱਜ ਦੇ ਦਿਨ ਵੀ ਸੱਚ ਇਸ ਵੇਲੇ ਬੈਠ ਰਿਹਾ ਕਿ ਵੱਜਿਆ ਕੂਚ ਦਾ ਹੁਕਮ ਹੋਇਆ, ਧੌਂਸਾ ਵੱਜਿਆ ਕੂਚ ਦਾ ਹੁਕਮ ਹੋਇਆ, ਚੜੇ ਸੂਰਮੇ ਸਿੰਘ ਦਲੇਰ ਮੀਆਂ, ਚੜੇ ਪੁੱਤਰ ਸਰਦਾਰਾਂ ਦੇ ਛੈਲ ਬਾਂਕੇ, ਜੈਸੇ ਬੇਲਿਓ ਨਿਕਲੇ ਸ਼ੇਰ ਮੀਆਂ, ਲੱਗੀ ਧਮਕ ਸਾਰੇ ਹਿੰਦੁਸਤਾਨ ਅੰਦਰ, ਦਿੱਲੀ ਆਗਰੇ ਹਾਂਸੀ ਹਿਸਾਰ ਮੀਆਂ, ਬੀਕਾਨੇਰ ਗੁਲਨੇਰ ਪਟਨੇਰ ਜੈਪੁਰ, ਪਈਆਂ ਭਾਜੜਾਂ ਜਮਨਾ ਤੋਂ ਪਾਰ ਮੀਆਂ, ਚੜੀ ਸਭ ਪੰਜਾਬ ਦੀ ਬਾਦਸ਼ਾਹੀ, ਨਹੀਂ ਦਲਾਂ ਦਾ ਅੰਤ ਸ਼ੁਮਾਰ ਮੀਆਂ, ਸ਼ਾਹ ਮੁਹੰਮਦਾ ਕਿਸੇ ਨਾ ਅਟਕਣਾਈ, ਸਿੰਘ ਲੈਣਗੇ ਦਿੱਲੀ ਨੂੰ ਮਾਰ ਮੀਆਂ। ਦਰਅਸਲ ਇਹ ਜੋ ਹਕੀਕਤ ਹੈ ਉਹਦੇ ਵਿੱਚ ਜੋ ਉਦੋਂ ਲਿਖੀ ਤੇ ਅਸੀਂ ਸਮਝ ਸਕਦੇ ਹਾਂ ਉਦੋਂ ਤੇ ਅੱਜ ਦੇ ਵਿੱਚ ਇਹ ਨਾ ਹਿੰਮਤ ਵਿੱਚ ਕਮੀ ਹੈ, ਨਾ ਹੌਸਲੇ ਵਿੱਚ ਕਮੀ ਹੈ, ਨਾ ਅਣਖ ਵਿੱਚ ਕਮੀ ਹੈ, ਤੇ ਨਾ ਉਹਨਾਂ ਦੀ ਕਿਰਤੀ ਤੇ ਦਸਵੰਧ ਵੰਡਣ ਦੇ ਸੁਭਾਅ ਵਿੱਚ ਕਮੀ ਹੈ। ਲੰਗਰ ਉਦੋਂ ਵੀ ਲੱਗੇ ਸਨ, ਬਿਲਕੁਲ ਅੱਜ ਵੀ ਉਸੇ ਤਰ੍ਹਾਂ ਲੱਗ ਰਹੇ ਨੇ। ਸੋ ਇਹੋ ਜਿਹਾ ਬਾ ਕਮਾਲ ਹੌਸਲਾ ਕਦੇ ਵੇਖਣ ਨੂੰ ਮਿਲਿਆ ਨਹੀਂ, ਪਰ ਮੈਂ ਦੱਸਣਾ ਇਹ ਚਾਹੁੰਦੀ ਹਾਂ ਕਿ ਇਹ ਹੋਇਆ ਕਿਉਂ ਸੀ, ਕੀ ਥਾਪੜਾ ਮਿਲਿਆ ਸੀ ਸਾਡੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਜੋ ਸੁਨੇਹਾ ਚਮਕੌਰ ਦੀ ਗੜੀ ਚੋਂ ਆਇਆ ਸੀ, ਇੰਨ ਬਿੰਨ ਉਸੇ ਤਰ੍ਹਾਂ ਅੱਜ ਵੀ ਸਾਬਤ ਹੋ ਰਿਹਾ। ਉਦੋਂ ਵੀ ਇਹੋ ਕਿਹਾ ਗਿਆ ਸੀ, ਹਿੰਦ ਦਾ ਬਾਗੀ ਚੱਲਿਆ ਅੱਜ ਗੜੀ ਚੋਂ ਤਾੜੀ ਮਾਰ, ਹਿੰਦ ਦਾ ਬਾਗੀ ਚੱਲਿਆ ਅੱਜ ਗੜੀ ਚੋਂ ਤਾੜੀ ਮਾਰ, ਦਿੱਲੀਏ ਤੇਰੇ ਤਖ਼ਤ ਨੂੰ ਮੈਂ ਚੱਲਿਆ ਹਾਂ ਵੰਗਾਰ। ਅੱਜ ਵੀ ਅਸੀਂ ਵੰਗਾਰ ਦੇ
ਲੋਕਾਂ ਦੇ ਹੱਕ ਦੱਬਣੇ ਨੇ ਤੂੰ ਜਿੰਨੀ ਵੀ ਦੇਰ ਲੋਕ ਯੁੱਧ ਦੇ ਆਸ਼ਕਾਂ ਨੇ ਲੈਣਾ ਤੈਨੂੰ ਘੇਰ ਤੇਰੇ ਤਵੀਆਂ ਆਰੇ ਹਾਰ ਗਏ ਗਏ ਚੌਂਕ ਚਾਂਦਨੀ ਹਾਰ ਨਹੀਂ ਪੰਥ ਖਾਲਸਾ ਹਾਰਨਾ ਰਹੂ ਸਦਾ ਤੈਨੂੰ ਲਲਕਾਰ ਪੈਰੀ ਪਾ ਦੇਈ ਬੇੜੀਆਂ ਜਾਂ ਜੇਲੀ ਦੇਵੀ ਚੋਕ ਖੇਤਾਂ ਦੇ ਪੁੱਤ ਤੁਰਨਗੇ ਤੂੰ ਨਹੀਂ ਹੋ ਸਕਣਾ ਰੋਕ ਤੇ ਹਕੀਕਤ ਇਹੀ ਹੈ ਇਤਿਹਾਸ ਗਵਾਹ ਹੈ ਕਿ ਦਿੱਲੀ ਫਤਿਹ ਹਮੇਸ਼ਾ ਇਹਨਾਂ ਖਾਲਸਿਆਂ ਨੇ ਕੀਤੀ ਹੈ ਤੇ ਹਮੇਸ਼ਾ ਕਰਦੇ ਹੀ ਰਹਿਣਗੇ ਕਿਉਂਕਿ ਇੱਥੇ ਅੱਜ ਵੀ 30,000 ਕੋਟ ਜੇ ਖੜਾ ਤਾਂ ਉਹ ਅੱਜ ਵੀ ਯਾਦ ਕਰਾਉਂਦਾ ਹੈ ਕਿ 30,000 ਪਹੁੰਚੇ ਕਿਵੇਂ ਸੀ ਮੋਰੀ ਗੇਟ ਵੀ ਜਾਣਦੇ ਨੇ ਤੇ ਸਭ ਜਾਣਦੇ ਕਿ ਕੇਸਰੀ ਝੰਡਾ ਜੇ ਲਹਿਰਾਇਆ ਸੀ ਕਿਸੇ ਨੇ ਲਾਲ ਕਿਲੇ ਤੇ ਤਾਂ ਉਹ ਵੀ ਸਾਡਾ ਹੀ ਸਿੰਘ ਬੱਬਰ ਸੀ ਜਿਹੜੇ ਸ਼ੇਰ ਨੇ ਉਹ ਕਰ ਸਕਿਆ ਸੀ ਤੇ ਜਿੰਨੇ ਹੱਲੇ ਚ ਫੇਰਿਓ ਛਾਤੀਆਂ ਤੇ ਗੋਲੀਆਂ ਖਾ ਕੇ ਰੋਕ ਸਕੇ ਸਨ ਉਹ ਵੀ ਇਹੀ ਬੱਬਰ ਸ਼ੇਰ ਸਨ ਭਾਵੇਂ ਉਹ ਸਾਡਾ ਜ਼ੋਰਾਵਰ ਸਿੰਘ ਹੋਏ ਤੇ ਯਾ ਸਾਡਾ ਨਲੂਆ ਹੋਵੇ ਇਹਨਾਂ ਨੇ ਤਿੱਬਤ ਹੋਏ ਕਿ ਇੱਧਰ ਯਾਨੀ ਅਫਗਾਨਿਸਤਾਨ ਵੱਲੋਂ ਹੱਲੇ ਹਰ ਪਾਸਿਓ ਜੇ ਇੱਧਰ ਅੰਮ੍ਰਿਤਸਰ ਵੇਖਾਂਗੇ ਤੇ ਸਾਡਾ ਜਨਰਲ ਹਰਬਖਸ਼ ਸਿੰਘ ਸੀ ਜੇ ਅੱਜ ਅੰਮ੍ਰਿਤਸਰ ਸਾਡੇ ਕੋਲ ਹੈ ਤਾਂ ਇਹੋ ਜਿਹੇ ਯੋਧੇ ਕਿਵੇਂ ਯਾਨੀ ਇਹਨਾਂ ਨੂੰ ਖਤਮ ਕਰਨ ਦਾ ਮਤਲਬ ਸਮਝ ਲਓ ਕਿ ਕੱਲ ਨੂੰ ਛਾਤੀਆਂ ਤੇ ਗੋਲੀ ਖਾਣ ਵਾਲੇ ਜਿਨ੍ਹਾਂ ਨੇ ਆਜ਼ਾਦੀ ਦਵਾਈ ਸੀ ਲੱਭਣੇ ਨਹੀਂ ਸੋ ਅਜੇ ਵੀ ਸਮਾਂ ਹੈ ਕਿ ਇਹ ਹਕੂਮਤ ਚੇਤੇ ਕਰੇ ਕਿ ਇਹਨਾਂ ਤੋਂ ਪਹਿਲਾਂ ਦੇ ਜਿੰਨੇ ਵੀ ਅੱਜ ਤੱਕ ਅੱਤ ਢਾਉਣ ਵਾਲੇ ਹੋਏ ਸਨ ਭਾਵੇਂ ਤੈਮੂਰ ਹੋਵੇ ਜਾਂ ਭਾਵੇਂ ਕੋਈ ਹੋਈ ਆਇਆ ਹੋਵੇ ਸਭ ਖਤਮ ਹੋ ਗਏ ਸਿਰਫ ਉਹਨਾਂ ਦੇ ਕੀਤੇ ਕੰਮ ਯਾਦ ਰਹਿੰਦੇ ਨੇ ਤੇ ਅਸੀਂ ਤੇ ਇਹੋ ਦੁਆ ਕਰਦੇ ਹਾਂ ਕਿ ਇਹਨਾਂ ਦਾ ਭਲਾ ਹੋਵੇ ਜਿਹੜੇ ਮਾੜੇ ਕੰਮ ਕਰਨ ਆਏ ਨੇ ਵੀ ਭਲਾ ਹੀ ਮੰਗਦੇ ਹਾਂ ਕਿ ਤੁਸੀਂ ਕੁਰਾਹੇ ਪਏ ਹੋਏ ਹੋ ਸਹੀ ਰਾਹ ਤੇ ਆ ਜਾਓ ਤਾਂ ਜ਼ਰੂਰ ਤੁਹਾਡਾ ਵੀ ਪਰਮਾਤਮਾ ਭਲਾ ਹੀ ਕਰੇਗਾ ਜੀ ਬਹੁਤ ਬਹੁਤ ਧੰਨਵਾਦ ਭੈਣ ਜੀ ਹਾਂਜੀ ਹੋ ਭਲਾ ਹਾਂਜੀ ਕਰ ਭਲਾ ਹੋ ਭਲਾ ਸਭ ਕਾ ਭਲਾ ਤੇ ਬਾਬਾ ਨਾਨਕ ਵੀ ਕਹਿ ਗਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਪਰ ਜਾਂਦੇ ਜਾਂਦੇ ਮੇਰਾ ਖਿਆਲ ਹੈ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਜ਼ਰੂਰ ਬਣਦਾ ਕਿਉਂਕਿ ਉਹਨਾਂ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇੱਕ ਕਰ ਦਿੱਤੇ ਇਕੱਠੇ ਕਰ ਦਿੱਤੇ ਨੇ ਤੇ ਪੂਰੀ ਦੁਨੀਆਂ ਵਿੱਚ ਵੀ ਕਿਰਤੀਆਂ ਲਈ ਜਿਵੇਂ ਆਵਾਜ਼ ਉੱਠ ਰਹੀ ਹੈ ਇੱਕ ਵਾਰ ਫਿਰ ਉਹਨਾਂ ਦਾ ਦਿਲੋਂ ਧੰਨਵਾਦ ਕਿ ਅਸੀਂ ਸੁਖਾਲੇ ਜੇ ਗੋਲੇ 'ਚ ਬੈਠੇ ਸਾਂ ਚੰਗੀ ਗੱਲ ਹੈ ਸਾਨੂੰ ਹਿਲਾ ਕੇ ਯਾਦ ਕਰਵਾ ਦਿੱਤਾ ਭਾਈ ਅਸੀਂ ਤਾਂ ਯੋਧੇ ਹੁੰਦੇ ਆ ਤੇ ਯੋਧੇ ਹੀ ਰਵਾਂਗੇ ਬਹੁਤ ਬਹੁਤ ਧੰਨਵਾਦ ਭੈਣ ਜੀ ਸ਼ੁਕਰੀਆ ਜੀ ਸੋ ਇਹ ਸਨ ਡਾਕਟਰ ਸ਼ਿੰਦਰ ਕੌਰ ਹੋਰੀ ਵਾਕਿਆ ਸਹੀ ਗੱਲ ਹੈ ਨਰਿੰਦਰ ਮੋਦੀ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ ਕਿ ਨਰਿੰਦਰ ਮੋਦੀ ਨੇ ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਗੱਲ ਕਰਦੇ ਹਾਂ ਕਿ ਨਰਿੰਦਰ ਮੋਦੀ ਨੇ ਇੱਕ ਚੀਜ਼ ਭਾਰਤ ਦੇ ਵਿੱਚ ਸਪਸ਼ਟ ਕਰ ਦਿੱਤੀ ਹੈ ਕਿ ਸਿੱਖ ਆਰ ਬੋਰਨ ਲੀਡਰ ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਸਿੱਖਾਂ ਦੇ ਵਿੱਚ ਲੀਡਰਸ਼ਿਪ ਦੀ ਕਮੀ ਹੈ ਯੈਸ ਵੀ ਆਰ ਲੀਡਰਸ ਹਾਂ ਪਰ ਬਾਹਲੀ ਲੀਡਰੀ ਦੇ ਵਿੱਚ ਕਈ ਵਾਰੀ ਅਸੀਂ ਬਹੁਤ ਕੁਛ ਗਲਤ ਵੀ ਕਰ ਜਾਂਦੇ ਹਾਂ ਲੀਡਰੀ ਚਮਕਾਉਣ ਦੇ ਚੱਕਰ ਦੇ ਵਿੱਚ ਕਿਉਂਕਿ ਅਸੀਂ ਬੋਰਨ ਲੀਡਰਾਂ ਲੀਡਰੀ ਅਸੀਂ ਪਿੱਛੇ ਛੱਡ ਕੇ ਨਹੀਂ ਜਾਂਦੇ ਅਸੀਂ ਅੱਗੇ ਲੱਗਣਾ ਜਾਣਦੇ ਹਾਂ ਕਿਸੇ ਦੇ ਪਿੱਛੇ ਲੱਗਣਾ ਨਹੀਂ ਜਾਣਦੇ ਪਰ ਸ਼ੁਕਰ ਹੈ ਐਤਕੀ ਕੁਛ ਅਸੀਂ ਬੰਦਿਆਂ ਦੇ ਪਿੱਛੇ ਵੀ ਲੱਗੇ ਹਾਂ ਸੰਘਰਸ਼ ਆਪਣੇ ਮੁਕਾਮ 'ਤੇ ਪਹੁੰਚਦਾ ਨਹੀਂ ਪਹੁੰਚਦਾ ਪਰ ਇਹਦੇ ਵਿੱਚੋਂ ਬਹੁਤ ਕੁਛ ਨਿਕਲਿਆ ਬੜਾ ਕੁਛ ਸਾਫ਼ ਹੋਇਆ ਬੜੀ ਕਾਈ ਉਤਰੀ ਹੈ ਅਤੇ ਇਹ ਵੀ ਗੱਲ ਕਲੀਅਰ ਹੋ ਗਈ ਕਿ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ੇੜੀ ਨਹੀਂ ਸਾਡੇ ਬਜ਼ੁਰਗ ਯੋਧੇ ਨੇ ਜੇਕਰ ਗੱਲ ਕਰੀਏ ਤਾਂ ਚਿੱਟੀਆਂ ਦਾੜੀਆਂ ਵਾਲਿਆਂ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਹੁੰਦੇ ਸੀਗੇ ਜੰਗੇ ਮੈਦਾਨ ਦੀਆਂ ਉਹਨਾਂ ਦੀਆਂ ਪੇਂਟਿੰਗਸ ਦੇਖਦੇ ਸੀ ਅੱਜ ਇਹਨਾਂ ਯੋਧਿਆਂ ਦੀਆਂ ਇਹਨਾਂ ਬਜ਼ੁਰਗਾਂ ਦੀਆਂ ਇਹਨਾਂ ਮਾਤਾਵਾਂ ਦੀਆਂ ਵੀ ਪੇਂਟਿੰਗਸ ਬਣ ਗਈਆਂ ਹੁਣ ਡਿਜੀਟਲ ਯੁੱਗ ਹੈ ਹੁਣ ਤਾਂ ਤਸਵੀਰਾਂ ਓਰੀਜਨਲ ਰਹਿਣਗੀਆਂ ਹਾਂ ਨੋ ਡਾਊਟ ਕਿ ਕਈ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਇਤਿਹਾਸ ਮੁੜ ਲਿਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੜਾ ਕੁਛ ਕੀਤਾ ਜਾ ਰਿਹਾ ਬਹੁਤ ਕੁਛ ਮਟੇਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਪੁਰਾਣੇ ਕਿਸੇ ਵੀ ਇਮਾਰਤ ਨੂੰ ਤੁਸੀਂ ਢਾਹ ਕੇ ਨਵੀਂ ਇਮਾਰਤ ਬਣਾ ਦਿੰਦੇ ਹੋ ਤਾਂ ਉਹਦਾ ਇਤਿਹਾਸ ਖਤਮ ਹੋ ਜਾਂਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਬਹੁਤ ਕੁਛ ਕੀਤਾ ਜਾ ਰਿਹਾ ਪਰ ਅਵਸ਼ ਭਾਰਤ ਨੂੰ ਪਤਾ ਚੱਲ ਚੁੱਕਿਆ ਕਿ ਅਸੀਂ ਕੌਣ ਹੈ ਪੰਜਾਬੀ ਕੌਣ ਹੈ ਅਤੇ ਪੰਜਾਬੀਆਂ ਦੇ ਪਿਆਰ ਕਿੰਨਾ ਹੈ ਨਿੱਘ ਕਿੰਨਾ ਅਤੇ ਜੇਕਰ ਗੱਲ ਕਰੀਏ ਤਾਂ ਭਾਰਤ ਵੱਸਦਾ ਕਿੱਥੇ ਹੈ ਤਾਂ ਉਹ ਭਾਰਤ ਜੇਕਰ ਦੇਖਣਾ ਤਾਂ ਤੁਸੀਂ ਟੀਕਰੀ ਬਾਰਡਰ ਅਤੇ ਸਿੰਧੂ ਬਾਰਡਰ ਜਾ ਕੇ ਦੇਖ ਸਕਦੇ ਹੋ ਸੋ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦੀ ਮੈਂ ਤੁਹਾਡੇ ਤੋਂ ਆਗਿਆ ਲਵਾਂਗਾ ਬਹੁਤ ਬਹੁਤ ਧੰਨਵਾਦ ਤੁਹਾਡਾ ਮਿਹਰਬਾਨੀ ਜੁੜੇ ਰਹੋ ਰੇਡੀਓ ਪੰਜਾਬ ਟੁਡੇ GT15 ਚਲਾਉਂਦੇ ਜਾਂ ਪੈਕਾਰ ਮੈਕਸ ਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ ਤੇਲ ਹੋਰ ਓਰਿਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ ਆ ਜਾਓ ਫਿਰ